ये धमान चैनल देख रहे सारे दर्शकों का अमरजीत धमान वालों निघा निघा स्वागत है जी। सो तियां दे त्यौहार जो में के चल रहे हैं, असीं तुहानूं काफ़ी वीडियो तियां दियां दिखा चुके हैं। सो कुड़ियां चिड़ियां कट्ठियां हो के जो तियां भैणां बीबियां तियां का त्यौहार मना रही ने, वार्ड नंबर 6 सिसमा रोड से इत्थे भी अज तियां का त्यौहार बड़ी धूमधाम दे नाल मनाया जा रहा है। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਪੂਰੀ ਜਾਣਕਾਰੀ ਅਤੇ ਗੱਲਬਾਤ ਵੀ ਕਰਦੇ ਹਾਂ ਇਹਨਾਂ ਧੀਆਂ ਭੈਣਾਂ ਅਤੇ ਬੀਬੀਆਂ ਦੇ ਨਾਲ।
की नाम है बेटा? अवलीन मालरा। आज इत्थे की कीता तुसी? डांस कीता। क्यों? तियां ते। तियां मनाईयां? हां जी। अच्छा, खूब नचे? हां जी। अच्छा, वधिया लग्या? हां जी। अच्छा, कोई बोली आउंदी है थानू? सुनाऊंगे, सुनाओ। मैं गई सी मेले चुगू मगरे मगरे आ गया, मैं गई सी मेले चुगू मगरे मगरे आ गया, मैं खादियां खिल्ला चुगू गोल गप्पे खा गया, फिर की होया होना किसी आड़े गया नी गोल गप्पा ओदे संग विच, आड़े गया नी गोल गप्पा ओदे संग विच। वाह जी वाह, थैंक यू, शाबाश। सो बोलियां पौनियां वधिया लगदियां ना? हां जी। की नाम है बेटा? गुरलीन कौर। अज तियां मनाईयां, नच टप के बड़ी खुशी मनाई है तुसी? हां जी। अच्छा, चरखे देखे हैं तुसी? हां जी। कत्ते कदे दादी नू कत्ते दे, नानी नू देखिया? हां जी, कत्ते दे देखे हैं। एक बार देखे सी। अच्छा, चरखे नाल पता की करदे हुंदे आ? हां जी, पहला पूनियां लाई जांदियां, उस तो बाद ओदा सूत कत्ते आ। अच्छा, ते ओदियां दरजियां बनदियां, दराइयां दरियां बनदियां। ठीक है, हां जी, धन्यवाद। खुशहाली दा त्योहार है, तां ओह मनाई जांदी है। हरियाली दा त्योहार है? हरियाली दा त्योहार है। तियां भैणां दा त्योहार? हां जी, तियां भैणां दा वी त्योहार हुंदा है, जिस च सारे नचदे हैं टपदे हैं। अच्छा, सग्गी फुल देखिया कदे तुसी? हां जी। ਕਿਹੜਾ ਹੁੰਦਾ ਇਹ? ਜਿਹੜਾ ਕੁੜੀਆਂ ਆਪਣੇ ਸਿਰ ਤੇ ਗਹਿਣਾ ਲਾਉਂਦੀਆਂ ਹੁੰਦੀਆਂ ਸੀ। ਓਕੇ, ਉਹਨੂੰ ਕਹਿੰਦੇ ਸੱਗੀ ਫੇਰ। ਧੰਨਵਾਦ। ਧੰਨਵਾਦ। ਕੀ ਨਾਮ ਹੈ ਬੇਟਾ? ਗੁਰਾਸ਼ੀਸ਼ ਕਰ। ਓਕੇ, ਕਿਹੜੀ ਕਲਾਸ 'ਚ ਪੜ੍ਹਦੇ? ਮੈਂ 3rd ਕਲਾਸ 'ਚ। ਅੱਛਾ, ਨੱਚਦੇ ਬਹੁਤ ਹੋ ਤੁਸੀਂ। ਹਾਂਜੀ। ਹੈ ਨਾ, ਖੂਬ ਗਿੱਧਾ ਪਾਇਆ ਸੀ ਅੱਜ, ਤੀਆਂ ਮਨਾਈਆਂ। ਹਾਂਜੀ। ਓਕੇ, ਬੋਲੀ ਆਉਂਦੀ ਹੈ ਕੋਈ? ਹਾਂਜੀ, ਸੁਣਾਓ। ਸੱਸ ਮੇਰੀ ਨੇ ਮੁੰਡੇ ਜੰਮੇ ਜਮ ਜਮ ਭਰੀ ਰਸੋਈ, ਸੱਸ ਮੇਰੀ ਨੇ ਮੁੰਡੇ ਜੰਮੇ ਜਮ ਜਮ ਭਰੀ ਰਸੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ ਪਿਓ ਵਰਗਾ ਨਾ ਕੋਈ। ਵਾਹ ਜੀ ਵਾਹ। ਸੱਸ ਕਿਹਨੂੰ ਕਹਿੰਦੇ ਆ ਪਤਾ? ਪਤਾ ਨਹੀਂ, ਜਿਹਨੂੰ ਗਾਣਾ ਕੱਢੇ ਕਰਦੇ। ਸਾਰੀਆਂ ਬੋਲੀਆਂ ਸੱਸਾਂ ਤੇ ਹੀ ਹੁੰਦੀਆਂ। ਮੰਮੀ ਨੂੰ ਪੁੱਛਿਆ ਨਹੀਂ ਕਦੇ ਸੱਸ ਕਿਹਨੂੰ ਕਹਿੰਦੇ ਆ? ਪੁੱਛਿਆ। ਪੁੱਛਿਆ ਕਿ ਕੀ ਕਹਿੰਦੀ ਮੰਮੀ? ਦਾਦੀ ਨੂੰ ਕਹਿੰਦੇ ਆ। ਹੈਂ? ਦਾਦੀ ਨੂੰ ਕਹਿੰਦੇ ਆ। ਦਾਦੀ ਨੂੰ? ਹਾਂਜੀ, ਨਹੀਂ, ਦਾਦੀ ਨੂੰ ਹੀ ਕਹਿੰਦੇ ਆ ਸੱਸ। ਦਾਦੀ ਨੂੰ ਹੀ ਕਹਿੰਦੇ ਆ ਸੱਸ। ਅੱਛਾ, ਕੀ ਨਾਮ ਹੈ ਤੁਹਾਡਾ? ਪੂਨਮ ਵਰਮਾ ਜੀ। ਅੱਜ ਤੀਆਂ ਮਨਾਈਆਂ ਗਈਆਂ, ਤੀਆਂ ਕਿਉਂ ਮਨਾਉਂਦੇ ਆ ਪਹਿਲਾਂ ਤਾਂ ਇਹ ਦੱਸੋ। ਹਾਂਜੀ, ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਸਾਡੇ ਪੁਰਾਣੇ ਕਲਚਰ ਦੇ ਵਿੱਚ ਜਦੋਂ ਸਾਵਣ ਦਾ ਤਿਉਹਾਰ ਆਉਂਦਾ ਸੀ, ਉਦੋਂ ਕੁੜੀਆਂ ਮਤਲਬ ਆਪਣੇ ਪੇਕਿਆਂ ਨੂੰ ਜਾਂਦੀਆਂ ਸੀ, ਔਰ ਭਰਾ ਵੱਲੋਂ ਸੰਧਾਰਾ ਲੈ ਕੇ ਆਇਆ ਜਾਂਦਾ ਸੀ, ਔਰ ਸੰਧਾਰੇ ਤੋਂ ਬਾਅਦ ਜਿਹੜੀਆਂ ਧੀਆਂ ਹੁੰਦੀਆਂ ਸੀ ਉਹ ਆਪਣੇ ਪੇਕਿਆਂ ਦੇ ਵਿੱਚ ਜਾ ਕੇ ਉੱਥੇ ਸਾਰੀਆਂ ਇਕੱਠੀਆਂ ਹੋ ਕੇ ਤ੍ਰਿੰਝਣ ਲਗਾਉਂਦੀਆਂ ਸੀ, ਔਰ ਉੱਥੇ ਗਿੱਧਾ ਔਰ ਜਿਹੜੀਆਂ ਬੋਲੀਆਂ ਉਹ ਪਾਈਆਂ ਜਾਂਦੀਆਂ ਸੀ, ਅਤੇ ਉੱਥੇ ਤ੍ਰਿੰਝਣ ਲਗਾ ਕੇ ਧੀਆਂ ਮਨਾਈਆਂ ਜਾਂਦੀਆਂ ਸੀ। ਤੁਸੀਂ ਸੰਧਾਰੇ ਦੀ ਗੱਲ ਕੀਤੀ ਆ, ਭਰਾ ਸੰਧਾਰਾ ਲੈ ਕੇ ਆਉਂਦਾ ਸੀ, ਕੀ ਲੈ ਕੇ ਆਉਂਦਾ ਸੀ ਸੰਧਾਰਾ? ਸੰਧਾਰੇ ਵਿੱਚ ਮੇਨਲੀ ਪਹਿਲਾਂ ਦੇ ਟਾਈਮ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਸਾਰੀਆਂ ਮਿਠਿਆਈਆਂ ਜਿਹੜੀ ਜਿਵੇਂ ਕਿ ਆ ਚੁੱਕੀਆਂ ਨੇ, ਪਰ ਪੁਰਾਣੇ ਟਾਈਮ ਦੀ ਅਗਰ ਗੱਲ ਕਰੀਏ ਤਾਂ ਜ਼ਿਆਦਾਤਰ ਲੱਡੂ, ਔਰ ਜੇ ਸਾਡੇ ਕੁਰਾਲੀ ਦੇ ਕਲਚਰ ਦੀ ਗੱਲ ਕਰੀਏ ਤਾਂ ਇੱਥੇ ਮੇਨਲੀ ਹੁੰਦਾ ਘਿਓਰ, ਜਿਹੜਾ ਉਹ ਤੀਆਂ ਦੇ ਵਿੱਚ ਸੰਧਾਰੇ ਦੇ ਤੌਰ 'ਤੇ ਲੈ ਕੇ ਜਾਇਆ ਜਾਂਦਾ।
हाँ जी। सो तुसी पुराने कदे खूह वगैरह देखे है मधाणियां? हाँ जी हाँ जी हाँ जी देखे हुए हैं जी। मैं मैनू याद है मैं छोटी होंदी जदों नानके जांदी सी तां मेरी नानी जिहड़ी उह चरखा कत्तदे हुंदे सी, फिर असीं उहनां कोल बैठ के देखदे हुंदे सी वी सानूं नॉलेज उहनां तों ही मिली आ ज़्यादातर वी किस तरह उह रूं दीआं पूणियां बणा के कत्तदे हुंदे सी तां सानूं उहनां ने इक दो वारी चला के दिखाया वी और असीं सिखिया वी उहनां तों। ओके हाँ जी। सो फिर लज्ज किहनूं कहिंदे आ पता ना? लज्ज खूह देखे आ? हाँ जी, वह जी बाल्टी जी होंगी ना जिन्हें रस्सी खिंचया जाता पानी खिंचया जाता लज्ज कहते हैं। हाँ जी हाँ जी ठीक है जी। बाकी मैं टीचर बाय प्रोफेसन भी हाँ, स्कूल दे विच भी ये सारिया इनिशिएटिव पंजाबी कल्चर नू जिंदा रखना ये चीज़ा जिहड़ियां स्कूल दे विच पहले ही सिखाइया जांदियां बच्चियां नू। साडे स्कूल च बहुत सारे कल्चरल प्रोग्राम किए जाते हैं जिहदे विच कि असीं बच्चियां नू पुराने कल्चर बारे अपने पंजाबी सभ्याचार बारे सब कुछ दसदे हैं जी। हाँ जी थैंक यू। तुहाडा की नाम है जी? हरजीत कौर जी। सो अज नच टप के तीआं मनाईआं, तीआं दा तुहानू किन्ना क टाइम लग गया इहनू मतलब के जोर लाउंदिआं नू मतलब के मेहनत ਕਰਦਿਆਂ ਨੂੰ ਅੱਜ ਦਾ ਜਿਹੜਾ ਇਹ ਤੁਸੀਂ ਤੀਆਂ ਦਾ ਤਿਉਹਾਰ ਮਨਾਇਆ? ਸਾਨੂੰ 20 ਦਿਨ ਹੋ ਗਏ, 20 ਡੇਜ਼ ਹੋ ਗਏ ਤਕਰੀਬਨ, ਹੈ ਨਾ। ਸਾਰੀ ਅਰੇਂਜਮੈਂਟ ਔਰਗਨਾਈਜ਼ ਮੈਂ ਅਤੇ ਦੀਦੀ ਨੇ ਕਰਿਆ, ਬਾਕੀ ਪੂਰਾ ਮਹੱਲੇ ਦਾ ਯੋਗਦਾਨ ਹੈ। ਸਾਨੂੰ ਪੂਰੀ ਅੱਛੀ ਹੈ, ਮਤਲਬ ਕਿ ਬੈਕਗਰਾਊਂਡ ਸਾਡੀ ਬਹੁਤ ਪਾਵਰਫੁੱਲ ਵਾਲੀ ਹੈ ਅਤੇ ਤਾਂ ਹੀ ਅਸੀਂ ਅੱਗੇ ਵਧੇ ਹਾਂ। ਅਸੀਂ ਲਾਸਟ ਈਅਰ ਫਸਟ ਟਾਈਮ ਮਨਾਈ ਸੀ, ਬਹੁਤ ਅੱਛੀਆਂ ਗਈਆਂ ਅਤੇ ਉਸ ਤੋਂ ਬਾਅਦ ਫਿਰ ਸਭ ਨੇ ਕਿਹਾ ਕਿ ਨਹੀਂ ਇਸ ਤੋਂ ਵੀ ਅੱਛਾ ਕਰਨਾ ਹੈ। ਲਾਸਟ ਫਿਰ ਜਦੋਂ ਅਸੀਂ ਸ਼ੁਰੂ ਕੀਤਾ ਸੀ ਉਸ ਟਾਈਮ 'ਤੇ ਸਾਡਾ ਲੈਵਲ ਅਸੀਂ ਥੋੜ੍ਹਾ ਛੋਟਾ ਰੱਖਿਆ ਸੀ ਵੀ ਅਸੀਂ ਥੋੜ੍ਹਾ ਜਿਹਾ ਸਟਾਰਟਿੰਗ ਕਰਦੇ ਹਾਂ ਇਸ ਵਾਰ ਤੋਂ, ਹੋ ਸਕਦਾ ਵੀ ਅਗਲੀ ਵਾਰ ਤੋਂ ਅਸੀਂ ਥੋੜ੍ਹਾ ਜਿਹਾ ਹੋਰ ਇਨੀਸ਼ੀਏਟਿਵ ਵਧੀਆ ਕਰਾਂਗੇ। ਹੁਣ ਸਾਡੇ ਗਲੀ ਮਹੱਲੇ ਵਾਲਿਆਂ ਦਾ ਬਹੁਤ ਸਾਥ ਰਿਹਾ ਅਤੇ ਉਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਅਤੇ ਅਸੀਂ ਅੱਜ ਥੋੜ੍ਹਾ ਜਿਹਾ ਲੈਵਲ ਜਿਹੜਾ ਆਪਣਾ ਅਪ ਕਰਤਾ, ਅਗਲੇ ਸਾਲ ਨੂੰ ਹੋਰ ਵੀ ਅਪ ਕਰ ਲਾਂਗੇ। ਬਾਕੀ ਮੇਨਲੀ ਸਾਡੇ ਹਰਜੀਤ ਦਾ ਔਰ ਮੇਰਾ ਤਾਂ ਇਨੀਸ਼ੀਏਟਿਵ ਰਿਹਾ ਹੀ, ਬਾਕੀ ਸਾਡੇ ਰਾਣਾ ਭਾਅ ਜੀ ਡੀਜੇ ਵਾਲੇ ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਸਾਰੇ ਟੈਂਟ ਵਗੈਰਾ ਦੀ ਡੀਜੇ ਦੀ ਡੈਕੋਰੇਸ਼ਨ ਰਾਣਾ ਡੀਜੇ ਸਾਊਂਡ ਵੱਲੋਂ ਹੀ ਕੀਤੀ ਗਈ ਹੈ ਜੀ। ਸੋ ਅੱਜ ਤੁਹਾਡੀ ਮਿਹਨਤ ਇਹ ਸਫਲ ਹੋ ਗਈ, ਸੋ 20 ਦਿਨ ਤੁਹਾਨੂੰ ਤਕਰੀਬਨ ਨੀਂਦ ਵੀ ਨਹੀਂ ਆਈ ਹੋਣੀ, ਟੈਨਸ਼ਨ ਵੀ ਬਹੁਤ ਰਹੀ ਹੋਣੀ ਹੈ, ਸੋ ਅੱਜ ਤੁਹਾਡੇ ਪੈਰ ਨੱਚ ਰਹੇ ਹੈ ਕਿੰਨੇ ਕੁ? ਬਹੁਤ ਜ਼ਿਆਦਾ ਐਕਸਾਈਟਮੈਂਟ ਸੀਗੀ ਸਾਨੂੰ, ਇੰਨੀ ਜ਼ਿਆਦਾ ਸਾਡੇ ਇੱਕ ਵਿਆਹ ਵਾਲਾ ਕੰਮ ਹੋਇਆ ਵਾ ਸੀਗਾ। ਜਦੋਂ ਇੱਕ ਵਾਰੀ ਮਤਲਬ ਕੋਈ ਵੀ ਚੀਜ਼ ਹੁੰਦੀ ਹੈ ਤਾਂ ਮਤਲਬ ਮੈਂ ਤਾਂ ਸਕੂਲ ਦੇ ਵਿੱਚ ਹੁੰਦੀ ਹਾਂ 3 ਵਜੇ ਤੱਕ, ਤਾਂ ਕੋਈ ਵੀ ਚੀਜ਼ ਜਿਵੇਂ ਪਿੱਛੋਂ ਕੋਈ ਟੈਂਟ ਵਾਲਾ ਆ ਗਿਆ, ਕੋਈ ਡੀਜੇ ਵਾਲਾ ਆ ਗਿਆ, ਹਰਜੀਤ ਦਾ 3 ਵਜੇ ਫੋਨ ਆ ਜਾਂਦਾ, ਦੀਦੀ ਆਹ ਚੀਜ਼ ਇੱਦਾਂ ਹੋ ਗਈ, ਆਹ ਚੀਜ਼ ਇੱਦਾਂ ਕਰਨੀ ਹੈ, ਫਿਰ ਮੈਨੂੰ ਟੈਂਸ਼ਨ ਹੋ ਜਾਂਦੀ ਹੈ ਵੀ ਨਹੀਂ ਵੀ ਮਤਲਬ ਉਹ ਇਕੱਲੀ ਲੱਗੀ ਹੋਈ ਆ ਵੀ ਉਹ ਕਰ ਰਹੀ ਹੈ ਇੰਨੇ ਦਿਨਾਂ ਦੀ। ਅਸੀਂ ਦੋਨੋਂ ਇਕੱਠੇ ਮਿਲ ਕੇ ਬਹੁਤ ਇਨੀਸ਼ੀਏਟਿਵ ਰਿਹਾ, ਹਰਜੀਤ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਸਾਰਿਆਂ ਨਾਲ। ਸਾਨੂੰ ਵਧੀਆ ਲੱਗਦਾ ਇੱਦਾਂ ਨਾ, ਸਾਰੀ ਯੂਨਿਟੀ ਹੋਵੇ, ਪਾਵਰ ਹੋਵੇ, ਅੱਛਾ ਲੱਗਦਾ ਨਾ, ਥੋੜ੍ਹਾ ਮਹੱਲੇ ਦਾ ਵੀ ਬਹੁਤ ਵਧੀਆ ਹੈ ਮਤਲਬ ਕਿ ਨਾਲੇ ਇਕੱਠ ਕਰਨ ਦਾ ਇੱਕ ਮਤਲਬ ਕਿ ਮਿਲਣਾ ਗੇਲਾ ਹੋ ਜਾਂਦਾ, ਸਮਾਂ ਅੱਜ ਕੱਲ੍ਹ ਬਹੁਤ ਘੱਟ ਹੈ, ਬਹੁਤ ਘੱਟ ਹੈ ਜੀ, ਬਹੁਤ ਘੱਟ ਹੈ। ਸਾਨੂੰ ਬਹੁਤ ਵਧੀਆ ਲੱਗਦਾ, ਮੈਂ ਇਹਨਾਂ ਨੂੰ ਕਹਿੰਦੀ ਬਸ ਤੁਸੀਂ ਮੇਰੇ ਪਿੱਛੇ ਸਪੋਰਟ ਕਰੋ, ਮੈਂ ਖੜੀ ਹਾਂ ਬਸ। ਸਾਨੂੰ ਇਸੇ ਖੁਸ਼ੀ 'ਚ ਫਿਰ ਇੱਕ ਬੋਲੀ ਹੋ ਜਾਵੇ, ਤੇਰੇ ਜਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਥੈਂਕ ਯੂ। ਵਾਹ ਜੀ ਵਾਹ। ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਅਤੇ ਸਾਡੇ ਚੈਨਲ ਵੱਲੋਂ, ਤੁਹਾਡਾ ਇਹ ਜੋ ਤੀਆਂ ਦਾ ਤਿਉਹਾਰ ਹੈ ਬੜਾ ਸਫਲ ਹੋਇਆ, ਥੈਂਕ ਯੂ, ਮਿਹਰਬਾਨੀ। ਥੈਂਕ ਯੂ, ਥੈਂਕ ਯੂ ਸੋ ਮਚ ਸਰ, ਤੁਹਾਡਾ ਆਉਣ ਲਈ ਥੈਂਕ ਯੂ। ਥੈਂਕ ਯੂ ਸਰ, ਤੁਸੀਂ ਇੱਕ ਵਾਰੀ ਕਹੇ ਤੇ ਆ ਗਏ।